हाँ जी, सत श्री अकाल जी सारिਆਂ ਨੂੰ ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਹੋਪ ਕਿ ਤੁਸੀਂ ਸਭ ਵਧੀਆ ਹੋਵੋਗੇ। ਵਲੌਗ ਦੀ ਸਟਾਰਟਿੰਗ ਟਾਈਮ ਹੋ ਗਿਆ, ਕਿੰਨਾ ਹੋ ਗਿਆ ਟਾਈਮ 7:45 ਮੰਨ ਲਓ, ਹੁਣ 46 ਹੁੰਦਾ ਵੈਸੇ ਤਾਂ ਮੈਨੂੰ ਯਾਦ ਨਹੀਂ ਸੀ ਆ ਰਿਹਾ ਕੀ ਕਹਿੰਦੇ 46 ਨੂੰ। 7:46 ਹੋ ਗਿਆ ਠੀਕ ਆ, ਤੇ 15 ਮਿੰਟ ਹੈਗੇ ਆ। ਫੋਨ ਤੇ ਲਾਉਣੇ ਘਰੇ ਕੋਲ ਤੇ ਆਪਾਂ ਚੱਲਦੇ ਆ ਕੰਮ ਤੇ ਠੀਕ ਆ। ਗੱਡੀ ਖਿੱਚਦੇ ਆ ਉਹਨੂੰ। ਭਾਜੀ ਨਾਲ ਗੱਲ ਹੋ ਗਈ, ਨਿਊਜ਼ਪੇਪਰ ਵੰਡਣ ਦੇ ਸੀਗੇ ਸਵੇਰ ਦੇ, ਧਿਆਨ ਹੀ ਨਹੀਂ ਰਿਹਾ ਵੀ ਵਲੌਗ ਵੀ ਸਟਾਰਟ ਕਰਨਾ ਹੈ ਠੀਕ ਆ। ਵੈਸੇ ਵੀ ਆ ਫੋਨ ਘਰੇ ਪਿਆ ਸੀਗਾ ਤੇ ਇਹਨੂੰ ਮੈਂ ਘੱਟ ਵੱਧ ਯੂਜ਼ ਕਰਦਾ, ਵਲੌਗ ਲਈ ਯੂਜ਼ ਕਰਦਾ। ਬਾਕੀ ਉਹੀ ਚੱਲਦਾ ਆਪਣਾ ਪੁਰਾਣਾ ਹੀ, ਇਹਦੀ ਆਦਤ ਹੈ ਨਹੀਂ ਨਾ ਤਾਂ ਕਰਕੇ। ਚਲੋ ਫਿਲਹਾਲ ਚੱਲਦੇ ਆਪਾਂ ਕੰਮ ਤੇ, ਨਾਲੇ ਘਰੇ ਗੱਲ ਕਰ ਲੈਂਦੇ ਆ ਤੇ ਦੇਖਦੇ ਆ ਬ੍ਰੇਕ 'ਚ ਮਿਲਾਂਗੇ ਠੀਕ ਆ। ਬ੍ਰੇਕ 'ਚ ਬੈਂਕ ਜਾ ਕੇ ਆਉਣਾ ਕੰਮ ਟਾਈਮ ਮੌਕੇ ਤੇ 5:30 ਹੋਣ ਵਾਲੇ ਆ ਆਲਮੋਸਟ। ਤੇ ਫਿਲਹਾਲ ਆਪਾਂ ਇੱਕ ਕੈਨੇਡੀਅਨ ਟਾਇਰ ਚੱਲੇ ਆ। ਟਾਇਰ ਨੂੰ ਪੈਂਚਰ ਲਾ ਲਿਆ ਸੀਗਾ ਪਰ ਨਟ ਤੰਗ ਕਰਨ ਦੇ, ਵਾਰੀ ਸਲਿੱਪ ਹੁੰਦੇ ਆ। ਸਵੇਰੇ ਆਪਾਂ ਨਟ ਚੇਂਜ ਕਰਾ ਦਾਂਗੇ ਤੇ ਕੈਨੇਡੀਅਨ ਟਾਇਰ ਜਾ ਕੇ ਪਹਿਲਾਂ ਨਟ ਲੈ ਕੇ ਆਉਣੇ ਆ ਤੇ ਬਾਕੀ ਦਾ ਕੰਮ ਫਿਰ ਸਵੇਰੇ ਹੋਊਗਾ। ਨਿਕਲਿਆ ਕਰ ਬਾਹਰ ਗੱਡੀ 'ਚ ਬੈਠਾ ਟੋਰ ਨਾਲ। ਲੋ ਵੀ ਘਰੇ ਪਹੁੰਚ ਗਏ ਆਪਾਂ ਤੇ ਸਮਾਨ ਜਿਹੜਾ ਲੈਣ ਦਾ ਸੀਗਾ ਠੀਕ ਆ। ਨਟ ਤੇ ਨਹੀਂ ਲਿਆਂਦੇ, ਵੈਸੇ ਪਹਿਲਾਂ ਤੇ ਸਲਾਹ ਸੀ ਵੀ ਨਟ ਚੇਂਜ ਕਰ ਦਿੰਦੇ ਆ ਕਿਉਂਕਿ ਨਾ ਇਹ ਸਲਿੱਪ ਹੁੰਦੇ ਸੀਗੇ। ਬਾਅਦ 'ਚ ਸਾਨੂੰ ਪਤਾ ਲੱਗਾ ਵੀ ਅਸੀਂ ਸਹੀ ਟੂਲ ਹੀ ਨਹੀਂ ਯੂਜ਼ ਕਰਨ ਦੇ ਤੇ ਫਿਰ ਹੁਣ ਉਹ ਟੂਲ ਲੈ ਕੇ ਆਏ ਜਿਹਦੇ ਨਾਲ ਇਹ ਨਟ ਖੁੱਲਣਗੇ। ਅੰਦਰੋਂ ਚਾਬੀਆਂ ਲੈ ਕੇ ਆਉਣਾ ਠੀਕ ਆ। ਉਹਦੇ ਅੱਗੇ ਲੱਗੂਗਾ ਉਹ ਟੂਲ ਲਾ ਕੇ ਤੇ ਆਪਾਂ ਟਾਇਰ ਬਦਲਦੇ ਆ ਪਹਿਲਾਂ ਵਾਲਾ। ਐਵੇਂ ਸਨੋ ਟਾਇਰ ਆਪਾਂ ਘਸਾਈ ਜਾਂਦੇ ਆ ਠੀਕ ਆ। ਲੋਹੇ ਵਾਲੇ ਜਿਹੜੇ ਨਟ ਜੇ ਲੱਗੇ ਸਾਰੇ ਤੇ ਘਸ ਚਲੇ ਜਾਂਦੇ, ਫਿਰ ਫਾਇਦਾ ਕੀ ਸਨੋ ਟਾਇਰ ਦਾ। ਚਲੋ ਫਿਲਹਾਲ ਅੰਦਰੋਂ ਮੈਂ ਸਮਾਨ ਫੜ ਲਿਆਵਾਂ ਤੇ ਆਹ ਵਾਲਾ ਜੱਬ ਨਵੇੜ ਹੀ ਦਈਏ ਆਪਾਂ। ਇੰਨਾ ਠੰਡਾ ਚੱਲਦਾ ਨਾ ਬੰਦਾ। ਕਦੋਂ ਦਾ ਫੋਨ ਕੀਤਾ ਮੈਂ ਵੀ ਜੈਕ ਕੱਢ ਕੇ ਰੱਖੀ। ਇਹ ਲੱਗਣਾ ਹੀ ਨਹੀਂ ਉਹਨੂੰ, ਨਹੀਂ ਲੱਗਦਾ। ਉਹਦੇ ਤੇ ਦੂਜੇ ਲੱਗੇ ਹੋਏ ਅਲੋਏ ਵਾਲੇ ਨਟ ਅੱਡ ਹੁੰਦੇ ਆ। ਉਦੋਂ ਤੇ ਪੰਗੇ ਲਏ ਸੀ, ਹੁਣ ਮੈਂ ਲੈ ਕੇ ਆਇਆ ਟੂਲ ਉਹਦੇ ਲਈ। ਟੂਲ ਲੈ ਕੇ ਆਇਆ ਉਹਨੂੰ ਖੋਲਣ ਲਈ, ਤਾਂ ਹੀ ਤੇ ਟਾਈਮ ਲੱਗ ਗਿਆ ਇੰਨਾ। ਉੱਥੇ ਕੈਨੇਡੀਅਨ ਟਾਇਰ ਉਹ ਯਾਰ ਫਿਰ ਹੁਣ ਬਦਲਣਾ ਸੀਗਾ, ਐਵੇਂ ਟਾਇਰ ਘਸਾਈ ਜਾਂਦੇ। ਉਹ ਪਹਿਲਾਂ ਤੇ 16 ਨੰਬਰ 17 ਨੰਬਰ ਗੋਟੀ ਨਾਲ ਖੋਲਤਾ ਸੀਗਾ। ਹੁਣ ਉਹ ਸਲਿੱਪ ਹੋਣ ਲੱਗੀ ਸੀ, ਉੱਥੇ ਖੋਲਣ ਦੇ ਸੀਗੇ। ਸਲਿੱਪ ਹੋਣ ਲੱਗੀ ਤਾਂ ਕਰਕੇ ਗਏ ਸੀਗੇ ਅਸੀਂ। ਤੇ ਮੈਂ ਤੇ ਚਾਰੇ ਟਾਇਰਾਂ ਦੇ ਨਟ ਬਦਲਣ ਲੱਗਾ ਸੀਗਾ ਕਿਉਂ ਕੀ ਇਹ ਸਲਿੱਪ ਹੁੰਦੇ ਨੇ ਨਟ ਵੀ, ਨਟ ਨਵੇਂ ਪੈਣ ਵਾਲੇ ਆ। ਫਿਰ ਅਸੀਂ ਦੇਖਿਆ ਵੀ ਉਹਨੂੰ ਟੂਲ ਹੀ ਅੱਡ ਲੱਗਦਾ, ਫਿਰ ਟੂਲ ਲੈ ਕੇ ਆਏ। ਤੇ ਮੈਂ ਇੱਦਾਂ ਪਤਾ ਕਾਹਤੋਂ ਤੁਰ ਰਿਹਾ ਕਿਉਂਕਿ ਕੁਆਲਿਟੀ ਵਧੀਆ ਆਊਗੀ ਇੱਧਰ। ਲੋ ਵੀ ਕਹਿੰਦੇ ਖੋਲਤਾ ਹੈ ਕਿਧਰੋਂ। ਹਾਂ ਇਧਰਲੀ ਸਾਈਡ ਜਿਆਦਾ ਘਸਦੀ ਜਾਂਦੀ ਗੱਡੀ ਦੀ। ਇਹ ਕਰਾਉਣ ਵਾਲੀ ਆ ਗੱਡੀ ਦੀ। ਹਾਂ ਹੋਰ ਕਿੰਦੀ ਘਸਣੀ ਆ, ਵੇਖ ਲੋ ਗਾਇਬ ਹੋ ਗਏ ਨਾ ਸਾਰੇ। ਆ ਪੰਗਾ ਗੱਡੀ ਦੀ ਅਲਾਈਨਮੈਂਟ ਹੋਣ ਵਾਲੀ ਆ ਤੇ ਆ ਦੇਖਦੇ ਆ ਇੱਕ ਦੋ ਦਿਨ ਰੁਕ ਕੇ। ਹਾਂ ਤਾਂ ਹੀ ਇੱਕ ਦੋ ਦਿਨ ਰੁਕ ਕੇ ਨਾ ਤੇ ਆ ਟਾਇਰਾਂ ਦਾ ਹੀਲਾ ਕਰਾਉਣੇ ਆ। ਇਹਦਾ ਟਾਇਰ ਨਾ ਬੈਕ ਸਾਈਡ ਤੋਂ ਥੋੜੇ ਜਿਹੇ ਬਾਹਰ ਨੂੰ ਨੇ ਇਦਾਂ, ਤਾਂ ਕਰਕੇ ਹੁੰਦਾ ਇਹ। ਟਾਇਰ ਬਾਹਰ ਨੂੰ ਹੈ ਤਾਂ ਕਰਕੇ ਹੁੰਦਾ। ਪਰਲਾ ਟਾਇਰ ਵੇਖ, ਦੇਖ ਥੱਲੋਂ ਵੇਖ ਕਿਵੇਂ ਬਾਹਰ ਨੂੰ। ਜੈਕ ਤੇ ਲੱਗੀ ਤਾਂ ਨਹੀਂ ਪਤਾ ਲੱਗਦਾ। ਏਦਾਂ ਬਾਹਰ ਨੂੰ ਨੇ ਟਾਇਰ ਥੋੜੇ ਦੋਵੇਂ ਪਾਸੇ, ਤਾਂ ਜ਼ਿਆਦਾ ਘਸਦੇ। ਸੈੱਟ ਕਰਾਉਣਾ ਪਊਗਾ। ਚੱਲ ਤੂੰ ਆ ਕੱਢ ਕੱਸ ਇਹਨੂੰ। ਮਗਰੋਂ ਵੀ ਹੁੰਦੀ ਹੋਣੀ ਕੁਛ ਨਾ ਕੁਛ। ਸਵੇਰੇ ਉਹਨੂੰ ਦਿਖਾਉਣਾ ਮੈਂ। ਹੁਣ ਤਾਂ ਦੁਕਾਨ ਬੰਦ ਹੋ ਗਈ ਸੀ, ਨਹੀਂ ਤਾਂ ਅਸੀਂ ਤਾਂ ਗੱਡੀ ਖਿਲਾਰ ਕੇ ਆਉਣ ਲੱਗੇ ਸੀਗੇ। ਹੁਣ ਕਹਿਣਾ ਸੀ ਵੀ ਚਾਰੇ ਨਟ ਨੂਟ ਚੇਂਜ ਕਰਕੇ ਤੇ ਕਰਦੇ ਟਾਇਰ ਸੈੱਟ। ਸਵੇਰੇ ਕਰਾਉਣੇ ਆ। ਹਾਂ ਤੇ ਮੈਨੂੰ ਤਾਂ ਪਤਾ ਹੀ ਹੋਣ ਲੱਗਾ, ਨਹੀਂ ਤਾਂ ਮੈਂ ਉਦੋਂ ਦਾ ਹੀ ਕਰਾ ਦਿੰਦਾ। ਹੁਣ ਸਵੇਰੇ ਖਿਲਾਰ ਹੋਣੀ ਮੈਂ ਗੱਡੀ ਉੱਥੇ। ਨਹੀਂ ਸਵੇਰੇ ਜਾਣ ਲੱਗਿਆ ਉੱਥੇ ਖਿਲਾਰ ਦੇਣੀ ਹੈ ਸ਼ਾਮ ਨੂੰ। ਓਏ ਆਪਣੀ ਬੰਦੇ ਅਪੁਆਇੰਟਮੈਂਟ ਦੀ ਲੋੜ ਪਊਗੀ ਕਿ ਉਹ ਇੰਡੀਅਨ ਵਾਲਿਆਂ ਤੋਂ। ਲੋ ਵੀ ਟਾਇਰ ਚੇਂਜ ਕਰਤਾ ਆਪਾਂ ਠੀਕ ਆ। ਵਿੰਟਰ ਵਾਲਾ ਰਾਹ ਤਾਂ ਇਹ ਤਾਂ ਇਹਦਾ ਤੇ ਬੇੜਾ ਗਰਕ ਹੋ ਗਿਆ ਵਿੰਟਰ ਵਾਲੇ ਦਾ ਤਾਂ। ਚਲੋ ਇੱਕ ਦਾ ਤੇ ਕੋਈ ਚੱਕਰ ਨਹੀਂ ਆ, ਬਾਕੀ ਸਹੀ ਹੈਗੇ ਆ। ਸਾਰੀਆਂ ਵੇਖ ਲਓ ਘੁਗਰੀਆਂ ਜਿਹੀਆਂ ਗਾਇਬ ਹੋ ਗਈਆਂ ਨੇ ਇਹਦੀਆਂ। ਮੇਨ ਆਹੀ ਚੀਜ਼ ਹੁੰਦੀ ਹੈ। ਬਾਕੀ ਵਿੰਟਰ ਵਾਲੇ ਤੇ ਵਿੰਟਰ ਵਾਲੀ ਹੁੰਦੇ, ਕੋਈ ਫਰਕ ਹੋਊਗਾ ਹੀ ਇਹਨਾਂ 'ਚ ਹੋਰ ਵੀ। ਬਾਕੀ ਆਹ ਸਾਈਡ ਵੇਖੋ ਘਸਣ ਲੱਗ ਗਈ ਸੀਗੀ ਜ਼ਿਆਦੀ। ਮਤਲਬ ਕਿ ਗੱਡੀ ਦਾ ਕੰਮ ਕਰਾਉਣਾ ਪੈਣਾ ਏ ਅਰਜੈਂਟ 'ਚ। ਸਵੇਰੇ ਦੇਖਦੇ ਹਾਂ। ਸਵੇਰੇ ਆਪਾਂ ਉੱਥੇ ਲਾ ਆਉਂਦੇ ਹਾਂ ਗੱਡੀ ਠੀਕ ਆ। ਉਹਨਾਂ ਨੂੰ ਕਹਿੰਦੇ ਆ ਵੀ ਸੈੱਟ ਕਰੋ
ਦੇਖੋ ਵੀ ਸਵੇਰੇ ਜੇ ਉਹਨਾਂ ਸ਼ੁਰੂ ਕਰਤਾ ਕੰਮ, ਦੇਖਦੇ ਹਾਂ। ਬਾਕੀ ਅਜੇ ਗੱਲ ਕਰਾਂਗੇ ਜਾ ਕੇ, ਹਜੇ ਤਾਂ ਫਿਲਹਾਲ ਤਾਂ ਗੱਲ ਹੀ ਨਹੀਂ ਕੀਤੀ ਆਪਾਂ ਕੋਈ। ਦਿਖਾਵਾਂਗੇ ਉਹਨਾਂ ਨੂੰ, ਫਿਰ ਹੀ ਦੱਸਣਗੇ ਉਹ ਵੀ ਕਿੰਨਾ ਕੁ ਟਾਈਮ ਲੱਗੂਗਾ। ਬਾਕੀ ਉੱਦਾਂ ਤਾਂ ਆਪਾਂ ਚਲਾਉਣੀ ਨਹੀਂ, ਐਡਾ ਕੋਈ ਚੱਕਰ ਨਹੀਂ ਗਾ ਇੰਨੀ ਛੇਤੀ, ਵੀ ਆਰਾਮ ਨਾਲ ਕਰਾ ਲਾਂਗੇ। ਸਵੇਰੇ ਆਪਾਂ ਆਪਦੀ ਟਰਾਈ ਕਰਾਂਗੇ ਵੀ ਉਹਨਾਂ ਨੂੰ ਫੜਾ ਦਈਏ ਗੱਡੀ ਵੀ ਕਰਕੇ ਦੋ। ਬਾਕੀ ਉਹਨਾਂ 'ਤੇ ਆ ਵੀ ਜਦੋਂ ਟਾਈਮ ਹੋਇਆ ਅਗਲਿਆਂ ਦਾ ਫਿਰ ਹੀ ਕਰਨਗੇ। ਬਾਕੀ ਜ਼ਿਆਦਾਤਰ ਤਾਂ ਅਪੋਇੰਟਮੈਂਟ 'ਤੇ ਕਰਦੇ ਹੁੰਦੇ ਆ। ਬਾਕੀ ਦੇਖਦੇ ਹਾਂ, ਸਿੱਧਾ ਹੀ ਕਰਾ ਲਾਂਗੇ ਜੇ ਹੋ ਗਿਆ ਤਾਂ। ਚਲੋ ਫਿਲਹਾਲ ਵਾਹਵਾ ਹੀ ਭਰ ਆਏ, ਇਹਨੂੰ ਹੌਲੀ ਹੌਲੀ ਰੇੜ ਕੇ ਅੰਦਰ ਲੈ ਕੇ ਚੱਲਦੇ ਹਾਂ ਅਤੇ ਜਾ ਕੇ ਫਿਰ ਆਪਾਂ ਟਿਫਨ ਲੈ ਕੇ ਆਉਂਦੇ ਹਾਂ। ਠੀਕ ਆ, ਭੁੱਖ ਬਹੁਤ ਲੱਗੀ ਆ। ਉਦੋਂ ਬਾਅਦ ਆਪਾਂ ਵਿਹਲੇ ਹੀ ਆ, ਅੱਜ ਹੋਰ ਕੋਈ ਕੰਮ ਨਹੀਂ ਗਾ, ਨਾ ਕੋਈ ਸਕੁੱਪ ਹੈਗੀ ਆ, ਕੁਛ ਨਹੀਂ ਗਾ, ਵਿਹਲੇ ਯਾਰ। ਸੋਵਾਂਗੇ ਟਾਈਮ ਨਾਲ, ਗੱਡੀ ਤਾਂ ਹੀ ਪਾਰਕ ਲਾਤੀ ਟਾਈਮ ਨਾਲ ਹੀ ਇੱਥੇ, ਇਹ ਨਹੀਂ ਨਿਕਲਦੀ, ਸਵੇਰੇ ਨਿਕਲੂ ਹੁਣ ਕੰਮ 'ਤੇ ਜਾਣ ਲੱਗਿਆ। ਚਲੋ ਫਿਲਹਾਲ ਇਹਦੇ ਨਾਲ ਮੈਂ ਸਟਰਗਲ ਕਰਦਾ ਥੋੜ੍ਹੀ ਜਿਹੀ, ਅਤੇ ਇਹਨੂੰ ਲੈ ਕੇ ਚੱਲਦਾ ਘਰੇ। ਫਿਰ ਪਲਟ ਗਿਆ ਯਾਰ, ਹੌਲੀ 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 ਚੱਲ ਜਾਏਗਾ। ਚਲੋ ਚੱਲਦੇ ਹਾਂ, ਹੱਥ ਹੁੱਥ ਧੋ ਕੇ ਫਿਰ ਚੱਲਦੇ ਹਾਂ ਆਪਾਂ ਰੈਸਟੋਰੈਂਟ। ਤੇ ਸਿੱਧਾ ਹੀ ਟੱਪ ਚੱਲਾ ਸੀ ਇੱਧਰ ਨੂੰ। ਮੇ ਵੀ ਐਨਕਾਂ ਜਗਦੀਆਂ ਹੋਣਗੀਆਂ, ਲਾ ਲਈਏ। ਲੋ ਵੀ ਆ ਗਏ ਆਪਾਂ ਵਾਪਸ, ਤੇ ਟਾਈਮ ਵਾਹਵਾ ਹੀ ਹੋ ਗਿਆ। ਕਿੰਨਾ ਟਾਈਮ ਹੋ ਗਿਆ? 8:26। ਇੰਨਾ ਟਾਈਮ ਮੈਂ ਪਤਾ ਨਹੀਂ ਕੀ ਕਰਦਾ ਰਿਹਾ। ਪਹਿਲਾਂ ਤਾਂ ਸਲਾਹ ਸੀਗੀ ਵੀ ਟਿਫਨ ਲੈ ਕੇ ਆਉਂਦੇ ਹਾਂ, ਠੀਕ ਆ। ਫਿਰ ਮੈਂ ਕੈਂਸਲ ਕਰਤਾ, ਟਿਫਨ ਲੈਣ ਗਿਆ ਨਹੀਂ, ਬਿਕੋਜ਼ ਮੇਰਾ ਪਾਸਤਾ ਖਾਣ ਨੂੰ ਜੀ ਕਰਨ ਦਿਆ ਸੀ। ਫਿਰ ਆਪਾਂ ਪਾਸਤਾ ਬਣਾ ਲਿਆ, ਠੀਕ ਆ। ਫਿਰ ਟਿਫਨ ਲੈ ਕੇ ਨਹੀਂ ਆਏ। ਫਿਰ ਟਿਫਨ ਆਪਣਾ ਆਇਆ ਪਿਆ ਮਣੀ ਹੋਣਾ ਨਾਲ। ਹੁਣ ਮੈਂ ਚੱਲਾਂ ਟਿਫਨ ਚੱਕ ਕੇ ਲਿਆਉਣਾ। ਉਹ ਤੋਂ ਬਾਅਦ ਵਿਹਲੇ ਹੀ ਆ। ਵੈਸੇ ਮੈਂ ਐਡੀਟਿੰਗ ਕਰ ਲਈ ਹੈ, ਠੀਕ ਆ, ਮਾੜੀ ਮੋਟੀ ਜਿੰਨੀ ਕੁ ਹੋਈ। ਬਾਕੀ ਜਿੰਨੀ ਕੁ ਰਹਿ ਗਈ ਜਾ ਕੇ ਕਰਦੇ ਹਾਂ। ਇੱਕ ਦੋ ਹੋਰ ਕੰਮ ਨੇ ਜ਼ਰੂਰੀ, ਉਹ ਵੀ ਕਰਦੇ ਹਾਂ। ਬਾਕੀ ਦੇਖਦੇ ਹਾਂ ਵੀ ਆਹ ਵਾਲਾ ਵਲੋਗ ਅੱਜ ਐਂਡ ਕਰਨਾ ਜਾਂ ਸਵੇਰ ਵਾਲਾ ਵਿੱਚ ਕੰਟੀਨਿਊ ਕਰਨਾ, ਹਜੇ ਕੋਈ ਪਤਾ ਨਹੀਂ ਗਾ, ਹਜੇ ਸੋਚਦੇ ਹਾਂ। ਠੀਕ ਆ, ਜੇ ਤਾਂ ਬਣ ਗਿਆ 8-9 ਮਿੰਟਾਂ ਦਾ ਫਿਰ ਤਾਂ ਇਹਨੂੰ ਐਂਡ ਕਰ ਦਾਂਗੇ, ਨਹੀਂ ਤਾਂ ਫਿਰ ਆਪਾਂ ਸਵੇਰੇ ਕੰਟੀਨਿਊ ਕਰਾਂਗੇ। ਬਾਕੀ ਦੇਖਦੇ ਹਾਂ, ਅੱਗੇ ਤੁਹਾਨੂੰ ਲੱਗ ਜੂ ਪਤਾ ਅਜੇ। ਆ ਵੇਖੀ ਇੱਧਰ, ਓਏ ਹਾਂ ਇਹ ਤਾਂ ਰਹੂਗੀ, ਤਾਂ ਅੰਦਰ ਰਹੂਗੀ। ਹੈਂ ਓਏ ਰੋਸ਼ਨੀ ਤਾਂ ਨਹੀਂ ਆਉਂਦੀ ਹੁੰਦੀ, ਰੋਸ਼ਨੀ ਨਹੀਂ, ਜਿਹੜਾ ਡਸਟ ਹੁੰਦੀ ਹੈ ਰੋਸ਼ਨੀ 'ਚ ਦਿਸਦੀ ਆ ਨਾ, ਉਹ ਡਸਟ ਦਿਸ ਰਹੀ ਆ, ਹੋਰ ਕੁਛ ਨਹੀਂ। ਅੱਛਾ ਠੀਕ ਆ, ਚੈੱਕ ਕਰਨਾ ਆਹ ਦੇਖ ਲਓ। ਮੈਨੂੰ ਪਤਾ ਵੀ ਮੈਂ ਕਰ ਦੇਣਾ ਕਰੀ। ਕੀ ਰਹੇ ਹੋ ਤੁਸੀਂ ਇੱਥੇ? ਤੁਹਾਡੇ ਘਰੇ ਜਾ ਕੇ ਆਇਆ ਮੈਂ, ਬਹੁਤ ਕੁਛ ਹੋ ਗਿਆ। ਬਹੁਤ ਕੁਛ ਹੋ ਗਿਆ। ਐਂ ਲੱਛਣ ਲੁੱਛਣ ਕਰਦੇ ਰਹਿੰਦੇ ਆ। ਹੁਣ ਬਸ ਕੁਛ ਨਹੀਂ, ਇਹਨਾਂ ਅੱਧਾ ਘੰਟਾ ਟਾਈਮ ਪਾਸ ਕਰਨਾ, ਫਿਰ ਚੁੱਪ ਕਰਕੇ ਜਾ ਕੇ ਸੌ ਜਾਣਾ ਇਹਨਾਂ, ਹੋਰ ਕੁਛ ਨਹੀਂ ਕਰਨਾ। ਉਹਨੇ ਬਸ ਵਲੌਗ ਬਣਾਉਣੇ ਆ, ਦੋਵਾਂ ਨੇ ਆਉਣਾ। ਦੱਬਦੇ ਆਂਗੇ। ਇਹਦਾ ਵੀ ਚੈਨਲ ਸਬਸਕ੍ਰਾਈਬ ਕਰ ਲਓ, ਇਹਦਾ ਵੀ ਆਉਣ ਵਾਲਾ ਬਸ। ਪਹਿਲਾਂ ਤੂੰ ਸਬਸਕ੍ਰਾਈਬ ਦੀ ਸਪੈਲਿੰਗ ਸੁਣਾ। ਸਬਸਕ੍ਰਾਈਬ ਹੁੰਦਾ, ਉਹ ਘੰਟੀ ਬਤਾ ਦਿਓ ਯਾਰ। ਕਰਦੇ BBN। ਉਹ ਯਾਰ ਐ ਤਾਂ ਆਉਂਦੀ ਹੋਊਗੀ, ਆਈਲੈਟਸ ਕਰਕੇ ਆਏ ਹੋ ਤੁਸੀਂ। ਬਸ ਫਿਰ ਤੁਸੀਂ ਕਿਹੜਾ ਆਧਾਰ ਕਾਰਡ ਤੇ ਆਏ ਹੋ? ਆਪਾਂ ਵੀ ਫਿਰਦੇ ਹਾਂ 10 ਕੁ ਮਿੰਟ ਇੱਥੇ, ਫਿਰ ਚੱਲਦੇ ਘਰ ਵੱਲ ਨੂੰ। ਆਜੋ ਗੇੜੇ ਕੱਢ ਆਈਏ ਇਹਨੂੰ। ਰੋਟੀਆਂ ਸਾਗ ਨਾਲ ਖਾਧੀਆਂ ਹੋਈਆਂ ਨੇ, ਤਾਂ ਹੀ ਆਖਿਆ ਤੁਰ ਲੋ, ਮਸਾ ਪਚ ਜਾਣਗੀਆਂ। ਸਵੇਰੇ ਖਾਊਂਗਾ ਮੈਂ ਤਾਂ। ਖਾ ਕੇ ਦੇਖ, ਮੈਂ ਪਾਸਤਾ ਬਣਾ ਲਿਆ। ਪਾਸਤਾ ਖਾਣ ਨੂੰ ਜੀ ਕਰਨ ਦਿਆ ਸੀਗਾ। ਖਾ ਕੇ ਦੇਖ, ਸੌਂ ਜਾਏਗਾ ਨਾਲ। ਸਵੇਰੇ ਖਾਵਾਂਗੇ, ਬਸ ਫਿਰ ਕੰਮ ਤੇ ਜਾ ਕੇ ਸੋਵਾਂਗੇ। ਸਾਗ ਅੱਜ ਬੜਾ ਘੈਂਟਾ ਸਾਗ ਆਇਆ, ਸਾਗ ਸੁਣਨ ਚ ਆ ਰਿਹਾ, ਬਾਕੀ ਪਤਾ ਨਹੀਂ ਐਵੇਂ ਹੀ ਮਾਰਦੇ ਹੁਣ, ਕੋਈ ਪਤਾ ਨਹੀਂ ਇਹਨਾਂ ਦਾ। ਕੁਛ ਵੀ ਕਹਿ ਸਕਦੇ ਆ, ਐਵੇਂ ਗੱਪ ਮਾਰ ਸਕਦੇ ਆ। ਸੱਚੀ ਹੈ ਕਿ ਸਾਗ? ਕਿ ਐਵੇਂ ਮਾਰੀ ਜਾਂਦੇ ਹੋ? ਹੈਂ ਸੱਚੀ ਸਾਗ ਹੈ ਕਿ ਐਵੇਂ ਮਾਰੀ ਜਾਂਦੇ? ਸਾਗ ਆ ਮਟਰ ਪਨੀਰ ਦਾ। ਅੱਛਾ ਚਲੋ ਦੇਖਦੇ ਹਾਂ, ਸਵੇਰੇ ਦੇਖਾਂਗੇ। ਨੈਕਸਟ ਵਲੋਗ 'ਚ ਪਤਾ ਲੱਗੂਗਾ ਜੇ ਆਹ ਵਾਲਾ ਕੰਟੀਨਿਊ ਨਾ ਕੀਤਾ, ਜੇ ਆ ਐਂਡ ਕਰਤਾ ਤਾਂ। ਲੋ ਵੀ ਆ ਗਿਆ ਆਪਾਂ ਵਾਪਸ। ਟਾਈਮ 11 ਵੱਜ ਗਏ ਆ, ਠੀਕ ਆ। ਹਾਂ ਵੱਜ ਹੀ ਗਿਆ, ਆਲਮੋਸਟ 1-2 ਮਿੰਟ ਰਹਿ ਗਿਆ। ਤੇ ਐਡੀਟਿੰਗ ਆਪਣੀ ਆਲਮੋਸਟ ਕੰਪਲੀਟ ਆ, ਲਾਸਟ ਕਲਿੱਪ ਰਹਿ ਗਈ ਬਸ। ਮੈਨੂੰ ਇਹ ਸੀਗਾ ਵੀ ਵਲੋਗ ਪੂਰਾ ਨਹੀਂ ਹੋਣਾ, ਵੀ ਜੇ ਛੋਟਾ ਰਹਿ ਗਿਆ ਫਿਰ ਕੱਲ੍ਹ ਵੀ ਕੰਟੀਨਿਊ ਕਰ ਲਾਂਗੇ, ਪਰ ਵੀ ਬਣ ਜੂਗਾ 9-10 ਮਿੰਟ ਦਾ ਬਣ ਜਾਣਾ। ਫਿਰ ਆਪਾਂ ਵਲੋਗ ਨੂੰ ਇੱਥੇ ਐਂਡ ਕਰ ਦਾਂਗੇ, ਠੀਕ ਆ। ਵੀ ਸਵੇਰੇ ਨੈਕਸਟ ਵਲੋਗ ਸਟਾਰਟ ਕਰਾਂਗੇ। ਸਵੇਰੇ ਨਾਲੇ ਦੇਖਾਂਗੇ ਟਿਫਨ ਖੋਲ ਕੇ ਵੀ ਸਾਗ ਸੂਗ ਸੱਚੀ ਆਇਆ ਕਿ ਐਵੇਂ ਮਰੀ ਜਾਂਦੇ। ਮੈਂ ਤਾਂ ਦੇਖਿਆ ਵੀ ਨਹੀਂ, ਉੱਦਾਂ ਹੀ ਲਿਆ ਕੇ ਬਸ ਰੱਖਤਾ। ਸਵੇਰੇ ਹੀ ਖੋਲਾਂਗੇ, ਹੁਣ ਸਵੇਰੇ ਹੀ ਪਤਾ ਲੱਗੂਗਾ। ਤੇ ਫਿਲਹਾਲ ਬਸ ਕੰਮ ਕੁੰਮ ਜੇ ਕਰਨ ਦਿਆ ਸੀਗਾ, ਠੀਕ ਆ। ਡਾਕੂਮੈਂਟਾਂ ਦਾ ਕੰਮ ਸੀ, ਥੋੜ੍ਹਾ ਬਹੁਤ ਨਿਬੜ ਗਿਆ ਉਹ ਵੀ। ਤੇ ਬਾਕੀ ਕੱਲ੍ਹ ਦੂਜਾ ਕੀ ਕਹਿੰਦੇ, ਸ਼ੁੱਕਰਵਾਰ ਹੈ। ਹਾਂ ਕੱਲ੍ਹ ਸ਼ੁੱਕਰਵਾਰ ਹੈ, ਲਾਸਟ ਡੇ, ਮਤਲਬ ਕਿ ਹਫਤੇ ਦਾ ਕੰਮ 'ਤੇ ਜਾਣ ਲਈ। ਉਹ ਤੋਂ ਬਾਅਦ 2 ਛੁੱਟੀਆਂ। ਕੱਲ੍ਹ ਦਾ ਦਿਨ ਆਇਆ ਪੂਰਾ ਨਜ਼ਾਰੇ ਨਾਲ ਜਾਊਗਾ, ਵੀ ਉਦੋਂ ਅਗਲੇ ਦਿਨ ਕੰਮ 'ਤੇ ਨਹੀਂ ਜਾਣਾ। ਬਸ ਸਵੇਰੇ ਫੁੱਲ ਐਕਸਾਈਟਮੈਂਟ 'ਚ ਉੱਠਾਂਗੇ, ਠੀਕ ਆ। ਵੀ ਹਫਤੇ ਦਾ ਲਾਸਟ ਦਿਨ ਹੈ, ਵੀ 2 ਦਿਨ ਛੁੱਟੀਆਂ, ਉਹ ਤੋਂ ਬਾਅਦ ਨਜ਼ਾਰੇ ਲਾਂਗੇ,
ਰੱਜ ਕੇ ਸੋਵਾਂਗੇ। ਹੁਣ ਵੀ ਬਸ ਸੌਣ ਦੀ ਤਿਆਰੀ ਹੈ। ਵੈਸੇ ਤਾਂ ਮੈਂ ਕਮੈਂਟ ਕਵਰ ਕਰਨੇ ਸੀਗੇ, ਕਮੈਂਟਾਂ ਦਾ ਰਿਪਲਾਈ ਕਰਨਾ ਸੀ, ਪਰ ਮੇਰਾ ਨਾ ਸੌਣ ਨੂੰ ਜੀ ਕਰਨ ਦਿਆ ਹੁਣ ਵੀ ਜੇ ਹੁਣ ਮੈਂ ਸੌਂਗਾ 11 ਵੱਜ ਗਿਆ ਠੀਕ ਹੈ, 11:30 ਵਜੇ ਤੱਕ ਸੌਂਗਾ ਅਪਲੋਡ ਕਰਕੇ। ਤੇ ਫਿਰ ਜੇ ਮੈਂ 7 ਵਜੇ ਉੱਠਾਂਗਾ 7.5 ਘੰਟੇ ਮਸਾਂ ਹੀ ਸੌਂਗਾ। ਫਿਰ ਸਵੇਰੇ ਰੋਟੀ ਵੀ ਖਾਣੀ, ਤਿਆਰ ਹੋਣਾ, ਜਾਣਾ, 100 ਸਿਆਪੇ ਖਾਣੇ ਤੁਹਾਨੂੰ ਪਤਾ ਹੀ ਹੈ। ਤੇ ਬਸ ਫਿਰ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵਲੋਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜੇ ਵਲੋਗ ਚੰਗਾ ਲੱਗਾ ਹੋਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤੇ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਫਿਰ ਆਪਾਂ ਨੈਕਸਟ ਵਲੋਗ ਦੇ ਵਿੱਚ। ਟੇਕ ਕੇਅਰ, ਬਾਏ ਬਾਏ।